गुड मॉर्निंग बेटा। चैप्टर रीड करेंगे बस कंडक्टर कहानी बड़ी बुक्स में है। ठीक है, उस तो पहला दसो मैनू कल 26 जनवरी है ते कल केड़ा दिन है? पर कल केड़ा दिन मनाने हैं? यस गुरुपाल बेटा। हां जी गुरुपाल, हम गणतंत्र दिवस। हां गणतंत्र दिवस है। अच्छा गणतंत्र दिवस और बस सिर्फ गणतंत्र दिवस है? कल कुछ लिखा गया सी, ये पता है किसे नु? कल की संविधान समाप्त होया सी। हां संविधान जेड़ा की लिखा गया सी। यस मैम। अच्छा बेटा संविधान लिखा गया सी, गणतंत्र दिवस है, संविधान किन्ने लिखा सी पता है बेटा? मैम कॉन्स्टिट्यूएंट असेंबली ने लिखा है, जिदे हेड डॉक्टर बी आर अंबेडकर जी सी। हां वेरी गुड वेरी गुड धैर्य, शाबाश गुड। चैतन्या हाँ जी, हाँ जी चैतन्या, 26 जनवरी बारे कुछ और? चैतन्या अनम्यूट योरसेल्फ बेटा। चैतन्या यस मैम। हाँ जी 26 जनवरी मैम उस दिन गणतंत्र दिवस मनाया जाता है। उस मैम और संविधान लिखा गया सी मैम 26 जनवरी नु। गुड वेरी गुड मैम संविधान डॉक्टर राजेंद्र प्रसाद ने लिखा सी। बी आर अंबेडकर, डॉक्टर बी आर अंबेडकर। कल बेटा 26 जनवरी है, गणतंत्र दिवस है, डॉक्टर बी आर अंबेडकर ने भारत का संविधान लिखा सी कि जिन्हों भारत रत्न की उपाधि ना सम्मानित किया गया। उन्होंने जीवन बेटा बड़ा संघर्ष ना भरिया होया सी, जिवें सानू हर फैसिलिटीज मिली हुई हैं। ठीक है, असीं आराम नाल घर बह के पढ़ रहे हैं, साढ़े पेरेंट्स सानू अच्छी एजुकेशन दे रहे हैं, पर जिहड़ा उहदा जीवन सी बड़ा बेटा वह गरीब सी। उन्हों का फैमिली कोई रिच नहीं सी, रिच फैमिली नाल बिलोंग नहीं रखते सी। वह दीवे की मध्यम लो दे विच इक्को ही फैमिली, उन्होंने इक्को ही रूम सी, दीवे इक्को रूम दे विच सारे मैंबर रहिंदे सन, ते उस रूम दे विच बेटा किचन भी सी। इस करके बेटा सवेरे जल्दी उठ जाते, दीवे की मध्यम लो दे विच पढ़ते सी, लाइट रोशनी दीवे की रोशनी दे विच। देखो उन्होंने दीवे की रोशनी विच पढ़ के, ते उन्होंने पेरेंट्स को पैसे भी नहीं सन, ते उन्होंने पढ़ लिख के क्योंकि बड़े होशियार सी, इस करके उस समय के महाराजा है सी गायकवाड़, ते वो होशियार विद्यार्थियों को वजीफा देंदे सी स्कॉलरशिप, कि वह स्कॉलरशिप उन्होंने भी मिली सी, ते जिस करके उन्होंने फ्री एजुकेशन हायर स्टडी उन्होंने की सी, लॉ पास की, कानून की स्टडी की, भारत के पहले कानून मंत्री रहे। एक गरीब फैमिली चो बिलोंग रख के भी, दीवे की मध्यम लॉ में बैठ के भी, सिर्फ उन्होंने अपनी माँ की एक गल याद सी, उन्होंने माँ का देहांत बचपन च हो गया सी, कि बेटा तू कोई उच्ची पदवी ते लगना है, कोई उच्ची पोस्ट ते बैठना है। सिर्फ माँ की उदी उन्होंने एक गल याद रखी, तो उन्होंने चाहे मीह आवे चाहे हनेरी आवे बेटा वह जरूर जिहड़ा कि स्कूल जाते सन पढ़ते भी सन। इस करके बेटा अज उन्होंने नाम देखो पूरी दुनिया उन्होंने पूरा वर्ल्ड याद करता है, पूरा वर्ल्ड उन्होंने डे मना ना। तो सानू भी बेटा अपने जीवन के कुछ ऐसा ही काम करने चाहिए हैं, मेहनत करनी चाहिए, जीवन के कोई भी स्थिति आए डरना नहीं चाहिए, ये अपने अपना अते अपने पेरेंट्स का नाम रोशन करो ता जो आने वाले समय के पूरी दुनिया तुहानू याद रखे। ठीक है बेटा, ओके चलो हुण आपां चैप्टर रीड करते हैं। कहानी बस कंडक्टर किहदी लिखी हुई है? डॉक्टर दिलीप कौर टिवाणा ने। हाँ जी बेटा बुक ले बेटा सारे, रीड कौन करेगा बेटा? हाँ जी रेज योर हैंड, स्टोरी कौन रीड करेगा बेटा? हाँ यस गुरपाल, हाँ जी गुरपाल बेटा स्टार कर बेटा, गुरपाल गुरपाल अनम्यूट योरसेल्फ बेटा। हाँ जी मैम। हाँ जी बेटा स्टार्ट कर बेटा। लेडी एक सेकंड, लेडी डॉक्टर पाली,
एक सेकंड बेटा, एक एक दो दो पैरे बोल के ना, ठीक है, दो मिनट स्टॉप कर दी, वन मास क्वेश्चन नाल ही अंडरलाइन कराने। यस बेटा, हाँ जी बेटा, हाँ जी लेडी डॉक्टर पाली दी बदली नाभे तो पटियाले दी हो गई। घर वाले कोशिश कर रहे सन कि बदली रुकवा ली जावे, जिस करके वह पटियाले मकान लैके रहन दी थां वड्डे डॉक्टर तो इजाजत लैके हर रोज बस ते सवेरे नाभे तो चली जांदी अते आथण नूं परतांदी। फर्स्ट क्वेश्चन है, ठीक है, फर्स्ट क्वेश्चन है, लेडी डॉक्टर का की नाम सी पाली, ठीक है, ओदी बदली कित्थे तो होई सी, नाभे तो बदली। सेकंड क्वेश्चन है, बदली कित्थे होई, नाभे तो पटियाले, ठीक है। उस तो बाद ओ नाभे तो पटियाले किद्दा जांदी सी, बस राही। थर्ड क्वेश्चन, नाभे तो पटियाले किस राही जांदी सी, बस राही जांदी सी। यस बेटा गुरपाल, नेक्स्ट पैरा। बसां दी खड़खड़, गर्मी, पसीना, भीड़ ते कंडक्टर दीयां बेहुदियां हरकतां, असंभव बोलां तों ओदा डाडा डाडा जी काला पैंदा, पर कुछ दिनां दी ही गाले सोच एह सब कुछ जर लैंदी। जिस दिन जीत दी उस बस ते ड्यूटी हुंदी ओह थोड़ी सौखी रहिंदी, क्योंकि ओह बस दा कंडक्टर बड़ा साउ दिसदा सी। वेट, ठीक है, नेक्स्ट है थर्ड क्वेश्चन, बस कंडक्टर दा की नाम सी, कल ही स्टोरी समझाई सी ना बेटा तैनूं सारी, बस कंडक्टर दा की नाम सी, जीत सी, ते पाली नूं केड़ी चीज नहीं चंगी लगदी सी, बसां दी खड़खड़, गर्मी, ठीक है, या कंडक्टर दीयां बेहुदियां हरकतां जिहड़ियां सी उहनां नूं बिल्कुल भी पसंद नहीं सन। यस कुरपाल, नेक्स्ट पैरा। ਇਹ ਬੈਗ ਵਾਲੀ ਕੁੜੀ ਕਾਸੇ ਵਿੱਚ ਨੌਕਰ ਏ। ਇੱਕ ਦਿਨ ਰੋਜ਼ਾਨਾ ਸਫ਼ਰ ਕਰਨ ਵਾਲੇ ਇੱਕ ਮੁਸਾਫਿਰ ਭਾਈ ਨੇ ਜੀਤ ਨੂੰ ਪੁੱਛਿਆ, ਆਹੋ ਜੀ ਡਾਕਟਰ ਨਹੀਂ ਏ, ਵੱਡੀ ਡਾਕਟਰ ਨਹੀਂ, ਆਂਦੇ ਨੇ ਪੂਰਾ 300 ਰੁਪਈਆ ਤਨਖਾਹ ਲੈਂਦੀ ਏ। ਜੀਤ ਨੇ ਟਿਕਟ ਫੜਾਉਂਦਿਆਂ ਹੌਲੀ ਜਿਹੀ ਦੱਸਿਆ, ਜੀ ਅੱਜ ਕੱਲ ਤਾਂ ਕੁੜੀਆਂ ਵੀ ਆਦਮੀਆਂ ਤੋਂ ਵੱਧ ਕਮਾਉਂਦੀਆਂ ਨੇ, ਤਦੇ ਤਾਂ ਆਦਮੀਆਂ ਦਾ ਰੋਹਬ ਨਹੀਂ ਰਿਹਾ, ਨਾਲੇ ਹੀ ਸੀਟ ਤੇ ਬੈਠੇ ਅੱਧ ਖੜ ਜਿਹੇ ਬੰਦੇ ਨੇ ਆਖਿਆ। ਠੀਕ ਹੈ, ਨੈਕਸਟ ਕੁਸ਼ਚਨ ਹੈ, ਡਾਕਟਰ ਦੀ ਤਨਖਾਹ ਕਿੰਨੀ ਸੀ ਪਾਲੀ ਦੀ? 300 ਰੁਪਏ। ਠੀਕ ਹੈ, ਇਹ ਗੱਲ ਕਿੰਨੇ ਆਖੀ ਸੀ ਕਿ ਅੱਜ ਕੱਲ੍ਹ ਜਿਹੜਾ ਕੀ ਹੈ, ਆਦਮੀਆਂ ਦੀ ਕੋਈ ਕਦਰ ਨਹੀਂ ਕਰਦਾ, ਇੱਕ ਬੱਸ ਵਿੱਚ ਬੈਠੇ ਅੱਧਖੜ ਉਮਰ ਦੇ ਆਦਮੀ ਨੇ, ਅੱਧਖੜ, ਠੀਕ ਹੈ, ਅੱਜ ਕੱਲ੍ਹ ਇਹ ਗੱਲ ਕਿਸਨੇ ਆਖੀ ਕਿ ਅੱਜ ਕੱਲ੍ਹ ਆਦਮੀਆਂ ਦਾ ਰੋਗ ਨਹੀਂ ਰਿਹਾ, ਇਹ ਗੱਲ ਕਿੰਨੇ ਆਖੀ ਸੀ? ਬੱਸ ਵਿੱਚ ਬੈਠੇ ਅਧਕੜ ਉਮਰ ਦੇ ਆਦਮੀ ਨੇ ਆਖੀ। ਹਾਂਜੀ, ਨੈਕਸਟ ਪਾਰਟ ਬੇਟਾ। ਜੀ ਭਾਵੇਂ ਕਿੰਨਾ ਹੀ ਕਮਾਉਣ, ਘਰ ਵਾਲੀਆਂ ਘਰਾਣਿਆਂ ਦੀਆਂ ਕਾਨੂੰ ਆਦਮੀਆਂ ਸਾਹਮਣੇ ਅੱਖਾਂ ਚੁੱਕੀਆਂ ਨੇ, ਤੇ ਆਹ ਕੁੜੀ ਡਾਕਟਰ ਨੀ, ਮੈਂ ਕਈ ਵਾਰੀ ਪਟਿਆਲੇ ਜਾਂਦੇ ਰਾਹਾਂ ਰਹਿਣਾ ਵਾ ਦੇਖੀ ਹੈ, ਪਟਿਆਲੇ ਜਾਂਦਾ ਰਹਿਣਾ ਵਾ ਦੇਖੀ ਹੈ, ਸੋਰੀ ਦੇ ਜਾਣੀ ਮੂੰਹ ਵਿੱਚ ਬੋਲਨੀ, ਪਾਲੀ ਵੱਲ ਤੱਕਦਿਆਂ ਸੀਟ ਤੇ ਬੈਠੇ ਇੱਕ ਸਰਦਾਰ ਨੇ ਆਖਿਆ। ਉਹਨਾਂ ਨੇ ਕੀ ਕਿਹਾ ਕਿ ਜੀ ਭਾਵੇਂ ਕਿੰਨਾ ਹੀ ਕਮਾਉਣ, ਭਾਵ ਕਿ ਕੁੜੀਆਂ ਭਾਵੇਂ ਜਿੰਨਾ ਮਰਜ਼ੀ ਕਮਾਉਣ, ਘਰਾਣਿਆਂ ਦੀਆਂ ਕਾਨੂੰ ਆਦਮੀਆਂ ਸਾਕੇ, ਭਾਵ ਕਿ ਉਹਨੇ ਮਤਲਬ ਕਿ ਉਹਦੀ ਨਜ਼ਰ ਦੇ ਵਿੱਚ ਜੋ ਆਦਮੀ ਬੈਠਾ ਸੀ ਉਹਦੀ ਨਜ਼ਰ ਦੇ ਵੀ ਜਿਹੜੀ ਕਿ ਔਰਤ ਕੰਮ ਕਰੇ ਚੰਗਾ ਨਹੀਂ ਸੀ, ਠੀਕ ਹੈ, ਉਹਦੀ ਨਜ਼ਰ ਵੀ ਇਹ ਸੀ ਕਿ ਜਿਹੜਾ ਕੰਮ ਹੈ, ਬਿਜ਼ਨਸ ਹੈ, ਘਰ ਤੋਂ ਬਾਅਦ ਸਿਰਫ ਇੱਕ ਲੜਕੇ ਨੂੰ ਹੀ ਨਿਕਲਣਾ ਚਾਹੀਦਾ ਹੈ। ਯੈਸ ਬੇਟਾ, ਯੈਸ ਗੁਰਪਾਲ, ਨੈਕਸਟ ਪਾਰਟ ਬੇਟਾ। ਯਾ ਰੱਬ ਸਾਡੀ ਵੀ ਕਿਸੇ ਫਕੀਰਾਂ ਵਿੱਚ ਹੀ ਰਹਿ ਗਿਆ, ਜਦੋਂ ਟਿਕਟ ਫੜਾਉਂਦੇ ਆ ਗੁਲਾਬੀ ਜਿਹੇ ਕੁੜਤੇ ਵਾਲੇ, ਫਕੀਰਾਂ ਨੀ ਫਿਕਰਾਂ ਵਿੱਚ ਹੀ ਰਹਿ ਗਿਆ। ਹਾਂ ਬੇਟਾ, ਫਿਕਰਾਂ ਵਿੱਚ ਹੀ ਰਹਿ ਗਿਆ, ਜਦੋਂ ਟਿਕਟ ਫੜਾਉਂਦਾ ਗੁਲਾਬੀ ਜਿਹੇ ਕੁੜਤੇ ਵਾਲੇ ਥੇਲੇ ਦੇ ਸ਼ੌਕੀਨ ਵੱਲ ਜੀਤ ਨੇ ਕੂਰ ਕੇ ਤੱਕਿਆ ਤੇ ਆਖਿਆ, ਕਿਉਂ ਬਈ ਓਏ, ਜਾਣ ਦੀ ਹੈ ਸਲਾਹ ਲਾ ਦਿਆਂ ਹੁਣੇ ਹੀ ਪੁੰਜੇ। ਹਾਂ ਰੁਕ ਜਾ,
ਠੀਕ ਹੈ ਕਿਉਂਕਿ ਜੀਤ ਕੰਡਕਟਰ ਨੂੰ ਇਹ ਗੱਲ ਜੀਤ ਨੂੰ ਪਸੰਦ ਨਹੀਂ ਸੀ ਕਿ ਔਰਤਾਂ ਬਾਰੇ ਕੋਈ ਅਜਿਹੀਆਂ ਗੱਲਾਂ ਕਰੇ ਇਸ ਲਈ ਉਹਨੇ ਕੀ ਕਿਹਾ ਕਿ ਧੇਲੇ ਦੇ ਸ਼ੌਕੀਨ ਭਾਵ ਜਿਹੜਾ ਪੈਸੇ ਦੇ ਠੀਕ ਹੈ ਧੇਲੇ ਦੇ ਸ਼ੌਕੀਨ ਵੱਲ ਜੀਤ ਨੇ ਘੂਰ ਕੇ ਤੱਕਿਆ ਤੇ ਕਿਹਾ ਕਿ ਉਤਰਨਾ ਇੱਥੇ ਉਤਰ ਨਹੀਂ ਤਾਂ ਮੈਂ ਤੈਨੂੰ ਥੱਲੇ ਹੁਣੇ ਪੂੰਜੇ ਲਾ ਦਵਾਂ ਠੀਕ ਕਿਉਂਕਿ ਉਹਨੂੰ ਚੰਗਾ ਨਹੀਂ ਲੱਗ ਰਿਹਾ ਸੀ ਕਿ ਕੋਈ ਔਰਤ ਦੇ ਬਾਰੇ ਕਿ ਇਸ ਤਰ੍ਹਾਂ ਦੀਆਂ ਗੱਲਾਂ ਕਰੇਗੀ ਔਰਤ ਨੂੰ ਜਿਹੜਾ ਕਿ ਬਾਹਰ ਜਾ ਕੇ ਨੌਕਰੀ ਕਰਨ ਦਾ ਹੱਕ ਹੀ ਨਹੀਂ ਹੈ ਹਾਂਜੀ ਬੇਟਾ ਮੈਂ ਤਾਂ ਕੰਡਕਟਰ ਸਾਹਿਬ ਕੁਛ ਨਹੀਂ ਆਖਿਆ ਐਵੇਂ ਕਾਹਨੂੰ ਗਰਮ ਹੁੰਦੇ ਹੋ ਪਾਲੀ ਨੂੰ ਜਦੋਂ ਜੀਤ ਨੇ ਟਿਕਟ ਫੜਾਈ ਤਾਂ ਉਹ ਅੱਗੋਂ 10 ਦਾ ਨੋਟ ਕੱਢ ਕੇ ਫੜਾਉਣ ਲੱਗੀ ਭਾਨ ਤਾਂ ਹੈ ਨਹੀਂ ਮੇਰੇ ਕੋਲ ਚਲੋ ਪੈਸੇ ਕੱਲ ਦੇ ਦੇਣਾ ਆਖ ਉਹ ਅਗਾਂਹ ਲੰਘ ਗਿਆ ਠੀਕ ਹੈ ਉਹਨੇ ਕੀ ਪਾਲੀ ਨੇ ਕਿੰਨੇ ਪੈਸੇ ਫੜਾ ਉਹਨੇ ਕਿੰਨੇ ਪੈਸੇ ਫੜਾਏ 10 ਰੁਪਏ ਕਿਉਂਕਿ ਉਹਦੇ ਕੋਲ ਕੀ ਨਹੀਂ ਸੀ ਚੇਂਜ ਨਹੀਂ ਗਈ ਸੀ ਭਾਨ ਨਹੀਂ ਗਈ ਸੀ ਇਹ ਕਹਿ ਕੇ ਉਹ ਅੱਗੇ ਨਿਕਲ ਗਿਆ ਯੈਸ ਜਾਨਵੀ ਬੇਟਾ ਪੜੋ ਬੇਟਾ ਜਾਨਵੀ ਮੈਮ ਮੇਰਾ ਇੱਕ ਡਾਊਟ ਹੈ ਹਾਂਜੀ ਬੋਲੋ ਬੇਟਾ ਹਾਂਜੀ ਮੈਮ ਸੋਰੀ ਦੇ ਜਾਨੀ ਮੂੰਹ ਵਿੱਚ ਬੋਲਣੀ ਦਾ ਕੀ ਅਰਥ ਹੈ ਸੋਰੀ ਦੇ ਜਾਨ ਮੂੰਹ ਵਿੱਚ ਬੋਲਣੀ ਭਾਵ ਕੀ ਬੇਟਾ ਉਹਨੇ ਇਹ ਗੁੱਸੇ ਨਾਲ ਆਖੀ ਸੀ ਗੱਲ ਠੀਕ ਹੈ ਉਹਨੇ ਇਹ ਕਿਹਾ ਕਿ ਤੂੰ ਐਵੇਂ ਗਲਤ ਕਿਉਂ ਬੋਲੀ ਜਾ ਰਿਹਾ ਹੈ ਠੀਕ ਹੈ ਸੋਰੀ ਦੇ ਜਾਣੀ ਮੂੰਹ ਵਿੱਚ ਬੋਲ ਲਈ ਭਾਵ ਕਿ ਤੂੰ ਐਵੇਂ ਗਲਤ ਕਿਉਂ ਬੋਲੀ ਜਾ ਰਿਹਾ ਹੈ ਕੁੜੀਆਂ ਬਾਰੇ ਜਦੋਂ ਗਲਤ ਕਹਿ ਰਿਹਾ ਸੀ ਕਿ ਡਾਕਟਰ ਜਿਹੜੀਆਂ ਕੀ ਹੈ ਲੜਕੀਆਂ ਬਾਹਰ ਜਿਹੜੇ ਕਿ ਜਾ ਕੇ ਨੌਕਰੀ ਨਹੀਂ ਕਰ ਸਕਦੀਆਂ ਠੀਕ ਹੈ ਓਕੇ ਓਕੇ ਮੈਮ ਯੈਸ ਜਾਨਵੀ ਪੜੋ ਬੇਟਾ ਨੈਕਸਟ ਬੇਟਾ ਜਾਨਵੀ ਰੀਡ ਕਰੋਗੇ ਬੇਟਾ ਜੀਤ ਜਿਹੜਾ ਸੀ ਬੇਟਾ ਬੱਸ ਦੂਸਰੀ ਰੂਟ ਵੱਲੋਂ ਕਿਉਂ ਲੈ ਕੇ ਜਾਂਦਾ ਸੀ ਤਾਂ ਕਿ ਉਹ ਜਿਹੜਾ ਡਾਕਟਰ ਪਾਲੀ ਨੂੰ ਈਜ਼ੀ ਹੋ ਜਾਵੇ ਉਹਦੇ ਹੋਸਪਿਟਲ ਦੇ ਕੋਲ ਉਸ ਰੂਟ ਵੱਲੋਂ ਬੱਸ ਲੈ ਕੇ ਜਾਂਦਾ ਸੀ ਜਿਸ ਰੂਟ ਦੇ ਵੱਲੋਂ ਜਿਹੜਾ ਕਿ ਉਹਦਾ ਹੋਸਪਿਟਲ ਨਜ਼ਦੀਕ ਪਵੇ ਇਸ ਦੇ ਲਈ ਉਹਨੇ ਗੁਰਦੁਆਰੇ ਵਾਲੀਆਂ ਬੰਦੇ ਜਿਹਨਾਂ ਨੇ ਗੁਰਦੁਆਰੇ ਜਾਣਾ ਸੀ ਸਵਾਰੀਆਂ ਨੇ ਉਹ ਗੁਰਪੁਰਾਈਆਂ ਠੀਕ ਹੈ ਵੀ ਤੂੰ ਦੂਸਰੀ ਸੜਕ ਵੱਲੋਂ ਕਿਉਂ ਜਾ ਰਿਹਾ ਹੈ ਉਹ ਕਿਉਂ ਜਾ ਰਿਹਾ ਸੀ ਕਿਉਂਕਿ ਉਹ ਚਾਹੁੰਦਾ ਸੀ ਕਿ ਪਾਲੀ ਨੂੰ ਕੋਈ ਮੁਸ਼ਕਲ ਨਾ ਆਵੇ ਤੇ ਜਿਹੜੀ ਬੱਸ ਹੈ ਉਹਦੇ ਹੋਸਪਿਟਲ ਦੇ ਨਜ਼ਦੀਕ ਹੀ ਉਹਨੂੰ ਉਤਾਰ ਦੇਵੇ ਠੀਕ ਹੈ ਯੈਸ ਬੇਟਾ ਪਾਲੀ ਕਾਹਲੀ ਵਿੱਚ ਉਤਰ ਗਈ ਉਹ ਉਹਦਾ ਧੰਨਵਾਦ ਕਰਨਾ ਹੀ ਭੁੱਲ ਗਈ ਵਿਚਾਰਾ ਬੜਾ ਚੰਗਾ ਕੰਡਕਟਰ ਹੈ ਉਹਨੇ ਇੱਕ ਵਾਰੀ ਖਿਆਲ ਆਇਆ ਅੱਜ ਸ਼ਾਮ ਨੂੰ ਵਾਪਿਸ ਜਾਣ ਲੱਗਿਆ ਜਦੋਂ ਉਹ ਸਟੇਸ਼ਨ ਤੇ ਪਹੁੰਚੀ ਤਾਂ ਬੱਸ ਪਾਰ ਚੁੱਕੀ ਸੀ ਬੜੀ ਔਖੀ ਹੋ ਕੇ ਪੌਣਾ ਘੰਟਾ ਦੂਸਰੀ ਬੱਸ ਦਾ ਇੰਤਜ਼ਾਰ ਕੀਤਾ ਕਿਸੇ ਬੱਸ ਦਾ ਇੱਕ ਕੰਡਕਟਰ ਕਮੀਜ਼ ਦੇ ਗਲਮੇ ਦੇ ਬਟਨ ਖੋਲ ਕੇ ਅਵਾਰਾ ਫਿਲਮ ਦਾ ਗਾਣਾ ਗੁਣਗੁਣਾਉਂਦਾ 2-3 ਵਾਰੀ ਪਾਲੀ ਦੇ ਅੰਗੋਂ ਲੰਘ ਗਿਆ ਪਤਾ ਨਹੀਂ ਕਿਉਂ ਲੋਕੀ ਇਸ ਵੱਲ ਅੱਖਾਂ ਪਾੜ ਪਾੜ ਕੇ ਤੱਕਦੇ ਸਨ ਅਗਲੇ ਦਿਨ ਫਿਰ ਚਾਨਸ ਅਜਿਹਾ ਹੋਇਆ ਕਿ ਜਦੋਂ ਉਹ ਨਾਭੇ ਅੱਡੇ ਤੇ ਪਹੁੰਚੀ ਤਾਂ ਬੱਸ ਪਾ ਚੁੱਕੀ ਸੀ ਤੇ ਬਿਨਾਂ ਟਿਕਟੋਂ ਵਾਧੂ ਸਵਾਰੀਆਂ ਨੂੰ ਜੀਤ ਫੜ ਫੜ ਉਤਾਰ ਰਿਹਾ ਸੀ ਉਹ ਇੱਕ ਪਲ ਪਾਲੀ ਕੋਲ ਆਇਆ ਤੇ ਆਖਣ ਲੱਗਾ ਤੁਸੀਂ ਅਗਲੀ ਸੀਟ ਤੇ ਚੋਲਾ ਚੁੱਕ ਕੇ ਬੈਠ ਜਾਵੋ ਤੁਹਾਡੀ ਖਾਤਰ ਹੀ ਸੀਟ ਰੱਖੀ ਹੈ ਕਈ ਘੂਰ ਦੀਆਂ ਨਜ਼ਰਾਂ ਕੋਲੋਂ ਲੰਘ ਪਾਲੀ ਸੀਟ ਤੇ ਜਾ ਬੈਠੀ ਤੇ ਜੀਤ ਨੇ ਝੱਟ ਬੱਸ ਨੂੰ ਚੱਲਣ ਦੀ ਕੰਠੀ ਮਾਰ ਦਿੱਤੀ ਇਹ ਤਾਂ ਵਿਚਾਰਾ ਬੜਾ ਚੰਗਾ ਕੰਡਕਟਰ ਹੈ ਪਾਲੀ ਨੂੰ ਦਿਲ ਵਿੱਚ ਇੱਕ ਵਾਰੀ ਫਿਰ ਖਿਆਲ ਆਇਆ ਫਿਰ ਨੈਕਸਟ ਡੇ ਠੀਕ ਹੈ ਨੈਕਸਟ ਡੇ ਬੇਟਾ ਜਦੋਂ ਪਾਲੀ ਜਿਹੜੀ ਕੀ ਸੀ ਉੱਥੇ ਆਈ ਨਾਭੇ ਬੱਸ ਕੰਡਕਟਰ ਉੱਥੇ ਅੱਡੇ ਤੇ ਉਹਨੂੰ ਬੱਸ ਨਹੀਂ ਮਿਲੀ ਕਿਉਂਕਿ ਉਹ ਬੱਸ ਜਿਹੜੀ ਕਿ ਜਿਸ ਬੱਸ ਦਾ ਕੰਡਕਟਰ ਜੀਤ ਸੀ ਉਹ ਬੱਸ ਬਹੁਤ ਨੱਕੋ ਨੱਕ ਭਰ ਚੁੱਕੀ ਸੀ ਠੀਕ ਹੈ ਤੇ ਜਿਸ ਕਰਕੇ ਉਹਨੂੰ ਜਿਹੜਾ ਕੀ ਸੀ ਉਹਨੂੰ ਕਾਫੀ ਦੇਰ ਕਿੰਨੇ ਘੰਟੇ ਉਡੀਕ ਕਰਨੀ ਪਈ ਬੱਸ ਦੀ ਪੂਣਾ ਘੰਟਾ ਅੰਡਰਲਾਈਨ ਕਰੋ ਕਿੰਨੇ ਘੰਟੇ ਉਡੀਕ ਕਰਨੀ ਪਈ ਪੂਣਾ ਘੰਟਾ ਉਹਨੂੰ ਬੱਸ ਦੀ ਉਡੀਕ ਕਰਨੀ ਪਈ ਤੇ ਜਿਹੜਾ ਉਹ ਬੱਸ ਕੰਡਕਟਰ ਸੀ ਦੂਸਰੀ ਬੱਸ ਆਈ ਬੜਾ ਹਵਾਲਾ ਜਿਹਾ ਕਿਸਮ ਦਾ ਸੀ ਚੰਗਾ ਇਨਸਾਨ ਨਹੀਂ ਸੀ ਉਹਨੇ ਆਪਣੀ ਕਮੀਜ਼ ਦੇ ਬਟਨ ਖੋਲੇ ਹੋਏ ਸਨ ਗਾਣੇ ਗਾ ਰਿਹਾ ਸੀ ਠੀਕ ਹੈ ਤੇ ਅਗਲੇ ਦਿਨ ਫਿਰ ਉਹ ਨੈਕਸਟ ਡੇ ਥਰਡ ਡੇ ਠੀਕ ਹੈ ਨੈਕਸਟ ਡੇ ਫਿਰ ਜਦੋਂ ਜੀਤ ਨਾਭੇ ਬੱਸ ਅੱਡੇ ਦੇ ਕੋਲ ਆਈ ਪਾਲੀ ਆਈ ਤੇ ਬੱਸ ਫਿਰ ਭਰ ਚੁੱਕੀ ਸੀ ਪਰ ਉਹ ਜਿਹੜਾ ਕੀ ਹੈ ਉਹਦੇ ਉੱਪਰ ਬੈਠ ਗਈ ਤੇ ਉਹਨੇ ਬੱਸ ਦੀ ਅਗਲੀ ਸੀਟ ਤੇ ਇੱਕ ਝੋਲਾ ਰੱਖਿਆ ਹੋਇਆ ਸੀ ਇੱਕ ਬੈਗ ਰੱਖਿਆ ਹੋਇਆ ਸੀ ਉਹਨੇ ਪਾਲੀ ਨੂੰ ਕਿਹਾ ਤੁਸੀਂ ਇਹ ਬੈਗ ਉਠਾ ਲਓ ਤੇ ਇੱਥੇ ਬੈਠ ਜਾਵੋ ਇਹ ਸੀਟ ਮੈਂ ਤੁਹਾਡੇ ਲਈ ਹੀ ਰੱਖੀ ਹੈ ਕਿਉਂਕਿ ਉਹਨੂੰ ਪਤਾ ਸੀ
ਕਿ ਜਿਹੜੇ ਬਾਕੀ ਬੱਸ ਕੰਡਕਟਰ ਹੈਗੇ ਉਹ ਚੰਗੇ ਇਨਸਾਨ ਨੀਗੇ ਤੇ ਪਾਲੀ ਨੂੰ ਕਿੰਨੀ ਮੁਸ਼ਕਲ ਹੁੰਦੀ ਹੋਏਗੀ। ਉਸਨੇ ਪਹਿਲਾਂ ਤੋਂ ਹੀ ਉਹਦੇ ਲਈ ਇੱਕ ਸੀਟ ਜਿਹੜੀ ਕਿ ਰੱਖੀ ਹੋਈ ਸੀ, ਉਸ ਸੀਟ ਦੇ ਅੱਗੇ ਕੀ ਰੱਖਿਆ ਸੀ, ਬੈਗ, ਤਾਂ ਕਿ ਉਸ ਸੀਟ ਤੇ ਕੋਈ ਬੈਠ ਨਾ ਸਕੇ। ਤੇ ਜਦੋਂ ਪਾਲੀ ਆਈ ਉਹਨੇ ਕਿਹਾ ਕਿ ਤੁਸੀਂ ਇਸ ਬੈਗ ਨੂੰ ਉਠਾ ਲਵੋ ਤੇ ਇੱਥੇ ਬੈਠ ਜਾਓ, ਇਹ ਸੀਟ ਉਹਨੇ ਤੁਹਾਡੇ ਲਈ ਹੀ ਰੱਖੀ ਹੈ। ਯੈਸ ਬੇਟਾ, ਹਾਂਜੀ। ਬਦਲੀ ਬਦਲੀ ਮੁੜ ਨਾਭੇ ਦੀ ਕਰਾਉਣ ਵਿੱਚ ਜਿਉਂ ਜਿਉਂ ਦੇ ਹੋ ਰਹੀ ਸੀ, ਪਾਲੀ ਦੁਖੀ ਰਹਿੰਦੀ। ਬੱਸਾਂ ਦੀ ਖੜਖੜ, ਬੱਸ ਨਿਕਲ ਜਾਣ ਦਾ ਡਰ ਹਰ ਵੇਲੇ ਦਿਮਾਗ ਵਿੱਚ ਹੀ ਚੜਾ ਰਹਿੰਦਾ। ਕਈ ਵਾਰ ਜਦੋਂ ਮੋਟੀਆਂ ਸਵਾਰੀਆਂ ਨਾਲ ਬੈਠਣਾ ਪੈਂਦਾ ਤਾਂ ਉਹਦੇ ਵਧੀਆ ਕੱਪੜੇ ਵੱਟ ਵੱਟ ਹੋ ਜਾਂਦੇ ਤੇ ਕਿਸੇ ਕੋਲੋਂ ਪਸੀਨੇ ਦੀ ਬਦਬੂ ਉਹਦਾ ਸਿਰ ਚੁੱਕੜਾ ਲਾ। ਇੱਕ ਦਿਨ ਜਦੋਂ ਪਾਲੀ ਭੈਣ ਬੀਬੀ ਰਹਿਣ ਦਿਓ ਆ ਕੇ ਜੀਤ ਅੱਗੋਂ ਲੰਘ ਗਿਆ। ਨਹੀਂ ਭਾਈ, ਪੈਸੇ ਲੈ ਲਏ, ਪਾਲੀ ਨੇ ਰੋਲ ਲਾਇਆ। ਕੀ ਫਰਕ ਪੈ ਚੱਲਿਆ ਹੈ, ਆਖ ਉਹ ਹੋਰ ਅੱਗ ਜਾ ਕੇ ਕਿਸੇ ਨੂੰ ਟਿਕਟ ਦੇਣ ਲੱਗ ਪਿਆ। ਝਗੜਾ ਕਰਨਾ ਪਾਲੀ ਨੂੰ ਚੰਗਾ ਨਾ ਲੱਗਿਆ ਤਾਂ ਉਹ ਚੁੱਪ ਕਰਕੇ ਬੈਠ ਗਈ। ਸਾਰੇ ਰਾਹ ਉਹ ਹੈਰਾਨ ਹੁੰਦੀ ਰਹੀ ਕਿ ਕੰਡਕਟਰ ਨੇ ਉਹਦੇ ਕੋਲੋਂ ਪੈਸੇ ਕਿਉਂ ਨਹੀਂ ਲਏ। ਉਹਨੂੰ ਇਹ ਚੰਗਾ ਵੀ ਨਾ ਲੱਗਿਆ। 300 ਰੁਪਏ ਕਮਾਉਣ ਵਾਲੀ ਡਾਕਟਰ ਕੁੜੀ ਲਈ 10.5 ਸਾਲ ਆਨੇ ਭਲਾ ਕੀ ਮਾਇਨੇ ਰੱਖਦੇ ਸਰ? ਇੱਕ ਸੈਕਿੰਡ ਬੇਟਾ, ਅਗਲੇ ਦਿਨ ਜਾਣ ਕੇ ਪੰਜ ਇੱਕ ਸੈਕਿੰਡ ਬੇਟਾ ਜੀ ਆ, ਠੀਕ ਹੈ। ਇਸ ਪੈਰੇ ਦੇ ਵਿੱਚ ਲੌਂਗ ਕੁਐਸਚਨ ਹੈ ਕਿ ਜਿਹੜੇ ਪਾਲੀ ਨੂੰ, ਠੀਕ ਹੈ, ਪਾਲੀ ਕਿਉਂ ਜ਼ਿਆਦਾ ਦੁਖੀ ਸੀ, ਕਿਉਂ ਪਰੇਸ਼ਾਨ ਸੀ? ਇੱਕ ਤਾਂ ਉਹ ਜਿਹੜੀ ਬਦਲੀ ਸੀ ਨਾਭੇ ਤੋਂ ਪਟਿਆਲੇ ਹੋ ਗਈ ਸੀ, ਤੇ ਦੂਸਰਾ ਉਹਨੂੰ ਰੋਜ਼ ਸਫ਼ਰ ਕਰਕੇ ਬੱਸ ਵਿੱਚ ਬੈਠਣਾ ਪੈਂਦਾ ਸੀ ਤੇ ਬੱਸਾਂ ਦੀ ਖੜਖੜ ਦੀ ਆਵਾਜ਼, ਬੱਸਾਂ ਦੇ ਧੱਕੇ, ਲੋਕਾਂ ਦਾ ਉਹਨੂੰ ਘੂਰ ਘੂਰ ਕੇ ਤੱਕਣਾ, ਠੀਕ ਹੈ, ਉਹਦੇ ਨਵੇਂ ਜਿਹੜੇ ਵਧੀਆ ਕੱਪੜੇ ਵੱਟੋ ਵੱਟ ਹੋ ਜਾਣਾ, ਮੋਟੀਆਂ ਮੋਟੀਆਂ ਸਵਾਰੀਆਂ ਨਾਲ ਬੈਠਣਾ, ਇਹ ਗੱਲ ਨੂੰ ਬੜਾ ਦੁਖੀ ਕਰਦੀ ਸੀ, ਬੜਾ ਪਰੇਸ਼ਾਨ ਕਰਦੀ ਸੀ। ਇਹ ਲੌਂਗ ਕੁਐਸਚਨ ਹੈ, ਠੀਕ ਹੈ। ਫਿਰ ਨੈਕਸਟ ਹੈ, ਪਾਲੀ ਨੇ ਜਦੋਂ ਪੈਸੇ ਫੜਾਣੇ ਚਾਹੇ ਤਾਂ ਜੀਤ ਨੇ ਨਹੀਂ ਲਏ, ਨੇ ਕਿਹਾ ਕਿ ਰਹਿਣ ਦਿਓ। ਤੇ ਉਹਨੇ ਸੋਚਿਆ ਕਿ ਮੈਂ 300 ਰੁਪਇਆ ਕਮਾਉਂਦੀ ਹਾਂ ਤੇ ਮੈਨੂੰ ਕਿਹੜਾ ਫਰਕ ਪੈ ਚੱਲਿਆ 10.5 ਸਾਲ ਦਾ, ਠੀਕ ਹੈ। ਉਹ ਸੋਚਦੀ ਉੱਥੇ ਹੀ ਬੈਠ ਗਈ। ਉਹਨੇ ਜਿਹੜਾ ਕਿਹਾ ਚਲੋ ਰਹਿਣ ਦਿਓ, ਝਗੜਾ ਕਰਨਾ ਉਹਨੇ ਚੰਗਾ ਨਾ ਸਮਝਿਆ। ਯੈਸ ਬੇਟਾ, ਨੈਕਸਟ ਕੌਣ ਰੀਡ ਕਰੇਗਾ ਬੇਟਾ ਅੱਗੋ? ਵੈਰੀ ਗੁੱਡ ਬੇਟਾ, ਉਹ ਜਾਣ ਕੇ 5 ਮਿੰਟ ਦੇਰ ਨਾਲ ਗਈ। ਉਸਨੇ ਸੋਚਿਆ ਅੱਜ ਪੀਪਲ ਬੱਸ ਤੇ ਨਹੀਂ ਸਗੋਂ ਪੈਪਸੂ ਰੋਡਵੇਜ਼ ਤੇ ਜਾਵਾਂਗੀ। ਕੀ ਫਜ਼ੂਲ ਗੱਲ ਹੈ ਕਿ ਸਵਾਰੀ ਤੋਂ ਪੈਸੇ ਹੀ ਨਾ ਲੈ ਜਾਣ। ਪਰ ਉਹ ਦੇਖ ਹੈਰਾਨ ਹੋਈ ਕਿ ਡਰਾਈਵਰ ਬੱਸ ਸਟਾਰਟ ਕਰੀ ਖੜਾ ਸੀ ਕਿ ਤੇ ਕੰਡਕਟਰ ਨੂੰ ਵਾਜਾ ਮਾਰ ਰਿਹਾ ਸੀ। ਪਾਲੀ ਨੇ ਉਹਦੇ ਕੋਲੋਂ, ਸੋਰੀ, ਜੀਤ ਨੇ ਉਹਦੇ ਕੋਲ ਪੈਸੇ ਕਿਉਂ ਨੀ ਲਏ, ਠੀਕ ਹੈ। ਸੋਚਦੀ ਚਲੀ ਗਈ ਅਗਲੇ ਦਿਨ, ਆਈ ਕਹਿੰਦੀ ਮੈਂ ਬੱਸ ਤੇ ਬੈਠਣਾ ਹੀ ਨਹੀਂ ਹੈ, ਠੀਕ ਹੈ, ਕਿਸੇ ਦੂਸਰੀ ਬੱਸ ਤੇ ਬੈਠ ਜਾਗੀ। ਉਹ ਕਹਿੰਦੇ ਇੱਕ ਫਜ਼ੂਲ ਦੀ ਗੱਲ ਹੀ ਹੋਈ ਕਿ 10.5 ਸਾਲ ਮੇਰੇ ਲਈ ਕੀ ਮਾਇਨੇ ਰੱਖਦੇ ਹੈ, ਕਿ ਉਹਨੇ ਕਿਉਂ ਨੀ ਲਏ। ਮਨ ਦੇ ਵਿੱਚ ਇਹ ਗੱਲ ਜਿਹੜੀ ਘੁੰਮ ਰਹੀ ਸੀ ਕਿ ਉਹਨੇ ਮੇਰੇ ਕੋਲ ਪੈਸੇ ਕਿਉਂ ਨਹੀਂ ਲਏ। ਹਾਂਜੀ ਬੇਟਾ ਜਪਜੀ। ਓਏ ਆਉਂਦਾ ਹੁਣ ਕਿਉਂ, ਪੈਰਮੀ ਵੱਡੀ ਹੈ, ਐਡੀ ਛੇਤੀ ਜਾਣੀ ਮੀਂਹ ਆਉਂਦਾ ਹੈ, ਜੀਤ ਨੇ ਹੌਲੀ ਹੌਲੀ ਆਉਂਦਿਆ ਆਖਿਆ। ਅੱਗੇ ਪਹੁੰਚਣਾ ਹੈ ਕਿ ਨਹੀਂ, ਮੜਕਾ ਨਾਲ ਹੀ ਆਉਂਦਾ ਹੈ, ਡਰਾਈਵਰ ਬੋਲਿਆ। ਚਲੋ ਬੀਬੀ ਬੈਠੋ ਅਗਲੀ ਸੀਟ ਤੇ, ਤਾਂ ਕਿ ਖੋਲਦਿਆ ਜੀਤ ਨੇ ਆਖਿਆ। ਮੇਮ ਸਾਹਿਬਾ ਤੋਂ ਬਿਨਾਂ ਬੱਸ ਕਿਵੇਂ ਤੁਰ ਪੈਂਦੀ? ਪਿੱਛੋਂ ਨਾਭੇ ਤੋਂ ਪਟਿਆਲਾ ਹਰ ਰੋਜ਼ ਜਾਣ ਵਾਲਾ ਇੱਕ ਕਲਰਕ ਹੌਲੀ ਜਿਹੀ ਬੋਲਿਆ। ਜੀਤ ਨੇ ਖੂਰ ਕੇ ਉਹਦੇ ਵੱਲ ਵੇਖਿਆ, ਸਭ ਚੁੱਪ ਕਰ ਗਏ, ਬੱਸ ਤੁਰ ਪਈ। ਪਾਲੀ ਨੇ ਪੈਸੇ ਕੱਢੇ, ਪਰ ਉਹਦੇ ਵਾਰ ਵਾਰ ਆਖਣ ਤੇ ਜੀਤ ਨੇ ਨਾ ਕਰ ਦਿੱਤੀ। ਪਾਲੀ ਨੂੰ ਡਾਢਾ ਗੁੱਸਾ ਆਇਆ। ਇਸ ਬੇਈਮਾਨੀ ਵਿੱਚ ਇਹ ਮੈਨੂੰ ਵੀ ਹਿੱਸੇਦਾਰ ਬਣਾ ਰਿਹਾ ਹੈ, ਪਰ ਕਿਹੜਾ ਪੈਸੇ ਲੈ ਕੇ ਟਿਕਟ ਨਹੀਂ ਕੱਢਦਾ? ਪਰ ਕੰਪਨੀ ਨਾਲ ਤਾਂ ਧੋਖਾ ਹੀ ਹੈ, ਹੈ ਨਾ? ਉਹ ਸੋਚ ਹੀ ਰਹੀ ਸੀ ਕਿ ਬੱਸ ਖੜੀ ਕਰ ਇੱਕ ਚੈਕਰ ਚੜ੍ਹ ਪਿਆ। ਲੋਕਾਂ ਦੀਆਂ ਉਹ ਜਦੋਂ ਟਿਕਟਾਂ ਦੇਖ ਰਿਹਾ ਸੀ ਤਾਂ ਪਾਲੀ ਤੇਲੋ ਤੇਲ ਹੋ ਗਈ। ਬੇਟਾ ਵੇਟ, ਇਸ ਪਹਿਲੇ ਵਿੱਚ ਲੌਂਗ ਕੁਐਸਚਨ ਵੀ ਹੈ, ਠੀਕ ਹੈ। ਨੈਕਸਟ ਬੇਟਾ, ਫਿਰ ਉਹ ਪਾਲੀ ਜਿਹੜਾ ਜੀਤ ਸੀ ਬੱਸ ਨਹੀਂ ਚਲਾ ਰਿਹਾ ਸੀ। ਕਿਉਂ ਨਹੀਂ ਚਲਾ ਰਿਹਾ ਸੀ? ਕਿਉਂਕਿ ਉਹਨੂੰ ਉਡੀਕ ਸੀ ਕਿ ਪਾਲੀ ਉਹਦੀ ਬੱਸ ਦੇ ਵਿੱਚ ਆ ਕੇ ਬੈਠੇ, ਠੀਕ ਹੈ। ਤੇ ਕਿਸਨੇ ਇਹ ਗੱਲ ਕਹੀ ਸੀ ਕਿ ਜਦ ਤੱਕ ਉਹ ਨਹੀਂ ਆਉਂਦੀ ਕਲਰਕ ਨੇ, ਠੀਕ ਹੈ, ਕਿੰਨੇ ਗੱਲ ਕਹੀ ਸੀ ਕਿ ਕਲਰਕ ਨੇ ਕੀ ਕਿਹਾ ਕਿ ਮੇਮ ਸਾਹਿਬ ਤੋਂ ਬਿਨਾਂ ਬੱਸ ਕਿਵੇਂ ਤੁਰੇ। ਇਹ ਲਾਈਨ ਕਿੰਨੇ ਕਹੀ ਸੀ ਕਿ ਮੇਮ ਸਾਹਿਬ ਤੋਂ ਬਿਨਾਂ
ਮੀਮ ਸਾਹਿਬ ਸ਼ਬਦ ਕਿੰਨੇ ਵਰਤਿਆ ਸੀ? ਪਾਲੀ ਲਈ ਮੀਮ ਸਾਹਿਬ। ਨੈਕਸਟ ਕੁਐਸਚਨ ਹੈ, ਪਾਲੀ ਲਈ ਮੀਮ ਸਾਹਿਬ ਸ਼ਬਦ ਕਿੰਨੇ ਵਰਤਿਆ? ਕਲਰਕ ਨੇ ਵਰਤਿਆ। ਜਾਂ ਮੀਮ ਸਾਹਿਬ ਤੋਂ ਬਿਨਾਂ ਬੱਸ ਕਿਵੇਂ ਤੁਰੇ, ਇਹ ਸ਼ਬਦ ਕਿੰਨੇ ਕਹੇ? ਕਲਰਕ ਨੇ ਕਹੇ, ਜੋ ਡੇਲੀ ਉਸ ਬੱਸ ਦੇ ਵਿੱਚ ਆ ਕੇ ਜਿਹੜਾ ਕੀ ਇਹ ਸਫ਼ਰ ਕਰਦਾ ਸੀ, ਤੇ ਫਿਰ ਉਸ ਤੋਂ ਬਾਅਦ ਉਹਨੂੰ ਗੁੱਸਾ ਚੜਿਆ ਤੇ ਉਹਨੇ ਘੂਰ ਕੇ ਦੇਖਿਆ ਤੇ ਉਹ ਚੁੱਪ ਕਰ ਗਿਆ। ਤੇ ਪਾਲੀ ਦੇ ਮਨ ਵਿੱਚ ਆ ਰਿਹਾ ਸੀ ਕਿ ਇਹ ਮੇਰੇ ਕੋਲ ਟਿਕਟ ਦੇ ਪੈਸੇ ਕਿਉਂ ਨਹੀਂ ਲੈਂਦਾ, ਇਹ ਤਾਂ ਬੇਈਮਾਨੀ ਕਰ ਰਿਹਾ। ਉਹਦੇ ਮਨ ਤਾਂ ਗਲਤ ਖਿਆਲ ਆ ਰਹੇ ਸੀ ਕਿ ਬੇਈਮਾਨੀ ਕਰ ਰਿਹਾ ਹੈਗਾ ਕਿ ਮੇਰੇ ਕੋਲ ਪੈਸੇ ਕਿਉਂ ਨਹੀਂ ਲੈਂਦਾ, ਇਸ ਨੂੰ ਮੇਰੇ ਕੋਲ, ਮੈਂ ਤਾਂ ਪੈਸੇ ਕਮਾਉਣੀ ਆ, ਅੱਛਾ 300 ਰੁਪਏ ਮੇਰੀ ਕਮਾਈ ਹੈ, ਫਿਰ ਮੇਰੇ ਕੋਲ ਇਹਨੇ ਪੈਸੇ ਕਿਉਂ ਨਹੀਂ ਲਏ। ਉਸੇ ਸਮੇਂ ਜਦੋਂ ਇਹ ਸੋਚ ਹੀ ਰਹੀ ਸੀ, ਉਸੇ ਸਮੇਂ ਬੱਸ ਦੇ ਵੀ ਟਿਕਟ ਚੈੱਕਰ ਆ ਗਿਆ। ਤੇ ਉਹ ਬਹੁਤ ਪਰੇਸ਼ਾਨ ਹੋ ਗਈ, ਜੇ ਹੁਣ ਟਿਕਟ ਚੈੱਕਰ ਆਏਗਾ ਤੇ ਮੇਰੀ ਟਿਕਟ ਚੈੱਕ ਕਰੇਗਾ ਤੇ ਮੇਰੇ ਕੋਲ ਤਾਂ ਟਿਕਟ ਦੇ ਪੈਸੇ, ਟਿਕਟ ਹੀ ਨਹੀਂ ਹੈ, ਤਾਂ ਕੀ ਸੋਚੇਗਾ? ਇੱਕ ਡਾਕਟਰ ਨੀ ਕੋਲੋਂ ਉਹਨੇ ਟਿਕਟ ਹੀ ਨਹੀਂ ਖਰੀਦੀ, ਠੀਕ ਹੈ, ਜਿਸ ਕਰਕੇ ਉਹ ਬਹੁਤ ਪਰੇਸ਼ਾਨ ਹੋ ਰਹੀ ਸੀ। ਹਾਂਜੀ ਜਪਜੀ ਬੇਟਾ, ਕਿੱਡੀ ਸ਼ਰਮ ਦੀ ਗੱਲ ਹੈ ਕਿ ਮੇਰੇ ਕੋਲ ਟਿਕਟ ਹੀ ਨਹੀਂ, ਮੈਂ ਆਖ ਦਿਆਂਗੀ ਕਿ ਕੰਡਕਟਰ ਨੇ ਦਿੱਤੀ ਹੀ ਨਹੀਂ, ਮੈਂ ਮੰਗਿਆ ਸੀ, ਉਹਨੇ ਸੋਚਿਆ, ਪਰ ਵਿਚਾਰਾ ਫਸੇਗਾ, ਨਹੀਂ ਕਹਿ ਦਿਆਂਗੀ ਮੈਂ ਲੈਣਾ ਭੁੱਲ ਗਈ, ਪਰ ਨਹੀਂ ਮੈਂ ਕਾਹਨੂੰ ਝੂਠ ਬੋਲਾਂ। ਉਹਦੇ ਅੰਦਰ ਬਹਿਸ ਹੋਣ ਲੱਗੀ। ਇਹਨੇ ਨੂੰ ਚੈੱਕਰ ਉਹਦੇ ਕੋਲ ਆ ਪਹੁੰਚਿਆ, ਜੀ ਟਿਕਟ? ਚੈੱਕਰ ਨੇ ਅਜੇ ਆਖਿਆ ਹੀ ਸੀ ਕਿ ਜੀਤ ਨੇ ਆਪਣੀ ਜੇਬ ਵਿੱਚੋਂ ਟਿਕਟ ਕੱਢ ਕੇ ਕਿਹਾ, ਇਹ ਬੇਬੀ ਮੇਰੀ ਭੈਣ ਹੈ, ਇਹਨਾਂ ਦਾ ਟਿਕਟ ਮੇਰੇ ਕੋਲ ਹੈ। ਟਿਕਟ ਦੇਖ ਕੇ ਚੈੱਕਰ ਇੱਕ ਵਾਰੀ ਗੋਡਿਆਂ ਦੇ ਕੱਸੇ ਪਜਾਮੇ ਤੇ ਕੂਨੀਆਂ ਤੋਂ ਫਟੇ ਖਾਕੀ ਕੱਪੜਿਆਂ ਵੱਲ, ਕੰਡਕਟਰ ਨੇ ਤੇ ਕੀਮਤੀ ਸਾੜੀ ਵਾਲੀ ਡਾਕਟਰਨੀ ਵੱਲ ਤੱਕ ਕੇ ਅੱਖਾਂ ਦੀ ਅੱਖ ਵਿੱਚ ਮੁਸਕਰਾਇਆ। ਜਵਾਬ ਦਾਂਗੀ ਉਹਨੇ ਪਹਿਲਾਂ ਸੋਚਿਆ, ਮੈਂ ਕਹਿ ਦਾਂਗੀ ਕਿ ਇਹਨੇ ਮੇਰੇ ਕੋਲ ਟਿਕਟ ਲਈ ਨਹੀਂ, ਫਿਰ ਉਹਨੇ ਸੋਚਿਆ ਨਹੀਂ ਇਹ ਤਾਂ ਇਹ ਚੰਗਾ ਨਹੀਂ ਹੋਏਗਾ, ਫਿਰ ਕਹਾਂਗੀ ਮੈਂ ਭੁੱਲ ਗਈ ਲੈਣਾ। ਭਾਵ ਕਿ ਉਹਦੇ ਮਨ ਦੇ ਵਿੱਚ ਇੱਕ ਬਹਿਸ ਜੀ ਚੱਲ ਰਹੀ ਸੀ। ਤੇ ਇੰਨੇ ਨੂੰ ਟਿਕਟ ਚੈੱਕਰ ਆਇਆ ਤੇ ਉਹਨੇ ਕਿਹਾ, ਟਿਕਟ ਕਿੱਥੇ ਹੈ? ਤੇ ਨਾਲੇ ਹੀ ਜੀਤ ਆਇਆ ਤੇ ਉਹਨੇ ਜੀਤ ਨੇ ਆਪਣੇ ਥੈਲੇ ਦੇ ਵਿੱਚੋਂ ਟਿਕਟ ਕਰਕੇ ਕਿਹਾ ਕਿ ਇਹਦੀ ਟਿਕਟ ਜਿਹੜੀ ਕਿ ਮੇਰੇ ਬੈਗ ਦੇ ਵਿੱਚ ਹੈ ਤੇ ਇਹ ਮੇਰੀ ਕੀ ਹੈ? ਭੈਣ ਹੈ। ਯੈਸ ਬੇਟਾ ਜੀ, ਆ ਜੀਤ ਲੋਹਾ ਲਾਕਾ ਹੋ ਗਿਆ। ਚੈੱਕਰ ਛੇਤੀ ਨਾਲ ਬੱਸ ਵਿੱਚੋਂ ਉਤਰ ਗਿਆ। ਪਾਲੀ ਹੈਰਾਨ ਪਰੇਸ਼ਾਨ ਸੋਚ ਰਹੀ ਸੀ ਕਿ 60 ਰੁਪਿਆਂ ਵਿੱਚ ਗੁਜ਼ਾਰਾ ਕਰਨ ਵਾਲਾ ਖਬਰੇ ਕਿਸੇ ਦਿਨ ਰੋਟੀ ਖੂਨੋ ਵੀ ਐਵੇਂ ਰਹਿ ਗਿਆ ਮੇਰੇ ਟਿਕਟ ਦੇ ਪੈਸੇ ਪੂਰੇ ਕੱਢਦਾ ਹੋਵੇ। ਹਸਪਤਾਲ ਵਿੱਚ ਪਾਲੀ ਨੂੰ ਕਿੰਨੀ ਵਾਰ ਇਹ ਗੱਲ ਯਾਦ ਆਈ ਤੇ ਉਸਨੂੰ ਡਾਡੀ ਬੇਚੈਨੀ ਹੋਈ। ਸ਼ਾਮ ਨੂੰ ਜਦੋਂ ਪਾਲੀ, ਨੈਕਸਟ ਕੁਐਸਚਨ ਅੰਡਰਲਾਈਨ ਕਰੋ, ਕੰਡਕਟਰ ਦੀ ਕਿੰਨੀ ਤਨਖਾਹ ਸੀ? 60 ਰੁਪਏ। ਹਾਂਜੀ ਬੇਟਾ, ਸ਼ਾਮ ਨੂੰ ਜਦੋਂ ਉਹ ਅੱਡੇ ਤੇ ਪਹੁੰਚੀ ਤਾਂ ਹੌਲੀ ਹੌਲੀ ਤੁਰਦਾ ਉਦਾਸ ਜੀਤ ਉਹਦੇ ਕੋਲ ਆਇਆ। ਮੇਰੀ ਵੱਡੀ ਭੈਣ ਵੀ ਲਾਹੌਰ ਡਾਕਟਰੀ ਵਿੱਚ ਪੜ੍ਹਦੀ ਸੀ, ਹੱਲਿਆਂ ਵੇਲੇ ਉਹ ਉੱਥੇ ਹੀ ਮਾਰੀ ਗਈ, ਬਾਕੀ ਕਰਦੇ ਵੀ ਮਰ ਗਏ। ਮੈਂ ਰੁਲਦਾ ਖੁਲਦਾ ਇੱਧਰ ਆ ਗਿਆ, ਪੜ੍ਹਾਈ ਵੀ ਕਿੱਥੇ ਹੋਣੀ ਸੀ, ਕਈ ਵਾਰ ਤਾਂ ਰੋਟੀ ਵੀ ਨਸੀਬ ਨਾ ਹੁੰਦੀ, ਫਿਰ ਕੰਡਕਟਰ ਬਣ ਗਿਆ। ਤੁਹਾਡਾ ਬੈਗ ਤੇ ਟੂਟੀਆਂ ਜੀਆਂ ਦੇਖ ਕੇ ਮੈਨੂੰ ਅਮਰਜੀਤ ਯਾਦ ਆ ਜਾਂਦੀ ਸੀ ਤੇ ਅੱਗੋਂ ਉਹਦਾ ਗਲਾ ਪਰ ਆਇਆ। ਪਾਲੀ ਡਾਡੀ ਬੇਚੈਨ ਹੋਈ, ਉਹਨੂੰ ਸਮਝ ਨਾ ਲੱਗੇ ਕਿ ਉਹ ਕੀ ਆਖੇ। ਇੰਨੇ ਨੂੰ ਬੱਸ ਆ ਗਈ, ਉਹ ਕਾਲੀ ਨਾਲ ਉਧਰ ਨੂੰ ਤੁਰ ਪਿਆ ਤੇ ਪਾਲੀ ਉਹਨੂੰ ਜਾਂਦੇ ਨੂੰ ਡਾਡੀਆਂ ਮੂੰਹ ਭਿੱਜੀਆਂ ਅੱਖਾਂ ਨਾਲ ਤੱਕਦੀ ਰਹੀ। ਠੀਕ ਹੈ, ਨੈਕਸਟ ਹੈ, ਫਿਰ ਉਹਨੇ ਪਾਲੀ ਨੂੰ ਸੋਚ ਰਹੀ ਸੀ ਕਿ ਮੇਰੇ ਕੋਲ ਪੈਸੇ ਕਿਉਂ ਨੀ ਲਏ, ਇਹਨੇ ਮੇਰੀ ਟਿਕਟ ਦੇ ਪੈਸੇ ਕਿਉਂ ਦਿੱਤੇ? ਤੇ ਉਹਨੇ ਕੀ ਦੱਸਿਆ ਕਿ ਮੇਰੀ ਇੱਕ ਭੈਣ ਸੀ, ਠੀਕ ਹੈ, ਜਿਹਦਾ ਨਾਮ ਕੀ ਸੀ? ਅਮਰਜੀਤ। ਅੰਡਰਲਾਈਨ ਕਰੋ, ਉਹਦੀ ਭੈਣ ਦਾ ਕੀ ਨਾਮ ਸੀ? ਅਮਰਜੀਤ। ਜੋ ਕਿੱਥੇ ਪੜ੍ਹਾਈ ਕਰਦੀ ਸੀ? ਲਾਹੌਰ ਦੇ ਵਿੱਚ, ਠੀਕ ਹੈ, ਲਾਹੌਰ ਦੇ ਵਿੱਚ ਡਾਕਟਰੀ ਦੀ ਪੜ੍ਹਾਈ ਕਰਦੀ ਸੀ। ਤੇ 1947 ਦੇ ਜਦੋਂ ਦੰਗੇ ਹੋਏ, ਉਹਨਾਂ ਦੰਗਿਆਂ ਦੇ ਵਿੱਚ ਉਸਦੀ ਭੈਣ ਕੀ ਸੀ? ਮਰ ਗਈ। ਤੇ ਆਪਣੀ ਭੈਣ ਨੂੰ, ਠੀਕ ਹੈ, ਉਹ ਉਸ ਭੈਣ ਦੀ ਜਿਹੜੀ ਯਾਦ ਹੈ, ਉਹ ਆਪਣੀ ਭੈਣ ਨੂੰ ਕਿਸ ਵਿੱਚ ਵੇਖ ਰਿਹਾ ਸੀ? ਪਾਲੀ ਦੇ ਵਿੱਚ ਦੇਖ ਰਿਹਾ ਸੀ। ਕਿ ਪਾਲੀ ਇੱਕ ਡਾਕਟਰ ਸੀ ਤੇ ਉਹਦੀ ਭੈਣ ਵੀ ਜਿਹੜੀ ਡਾਕਟਰ ਬਣਨਾ ਚਾਹੁੰਦੀ ਸੀ, ਤੇ ਉਹ ਆਪਣੀ ਭੈਣ ਨੂੰ ਕਿਹਦੇ ਵਿੱਚ ਦੇਖਦਾ ਸੀ? ਪਾਲੀ ਦੇ ਵਿੱਚ ਦੇਖਦਾ ਸੀ। ਠੀਕ ਹੈ, ਪਾਲੀ ਨੂੰ ਫਿਰ ਸਮਝ ਨਾ ਆਈ ਉਹ ਕੀ ਕਰੇ, ਉਹ ਬੜੀ ਬੇਚੈਨ ਹੋਈ। ਠੀਕ ਹੈ, ਫਿਰ ਇੰਨੇ ਨੂੰ ਬੱਸ ਆ ਗਈ ਤੇ ਕਾਲੀ ਨਾਲ ਉਦੋਂ ਤੁਰ ਪਿਆ ਤੇ ਪਾਲੀ ਜਦੋਂ ਉਹਨੂੰ ਜਾਂਦੇ ਨੂੰ ਡਾਢੀਆਂ ਮੂੰਹ ਭਿੱਜੀਆਂ ਅੱਖਾਂ ਨਾਲ ਤਕਦੀਰੀ, ਭਾਵ ਕਿ ਉਹਦੇ ਮਨ ਦੇ ਵਿੱਚ ਵੀ ਉਹਦੇ ਲਈ
ਭਰਾ ਦੇ ਲਈ ਪਿਆਰ ਜਾਗਿਆ, ਠੀਕ ਹੈ, ਉਹਨੂੰ ਵੀ ਉਹਦੇ ਵਿੱਚ ਭਰਾ ਨਜ਼ਰ ਆਇਆ, ਭਾਵ ਕਿ ਜਿਹੜੀ ਕਹਾਣੀ ਇੱਕ ਮਨੋਵਿਗਿਆਨਿਕ ਕਹਾਣੀ ਹੈ, ਠੀਕ ਹੈ ਜੀ, ਭੈਣ ਭਰਾ ਦੇ ਪਵਿੱਤਰ ਪਿਆਰ ਨੂੰ ਪੇਸ਼ ਕੀਤਾ ਗਿਆ ਹੈ। ਬੱਸ ਕੰਡਕਟਰ ਪਾਲੀ ਦੇ ਰਾਹੀਂ ਤੇ ਜੀਤ ਦੇ ਰਾਹੀਂ, ਠੀਕ ਹੈ, ਉਹ ਬੱਸ ਜਿਹੜੀ ਪਾਲੀ ਦੀ ਜਿਹੜੀ ਬਦਲੀ ਸੀ ਨਾਭੇ ਤੋਂ ਪਟਿਆਲੇ ਹੋ ਗਈ ਸੀ, ਬੜੀ ਮੁਸ਼ਕਿਲ ਹੁੰਦੀ ਸੀ, ਪਰ ਫਿਰ ਵੀ ਜਿਹੜਾ ਜੀਤ ਸੀ ਉਹਦਾ ਬੜਾ ਖਿਆਲ ਰੱਖਦਾ। ਉਹ ਕਿਉਂ ਖਿਆਲ ਰੱਖਦਾ ਸੀ? ਕਿਉਂਕਿ ਉਸਦੇ ਵਿੱਚ ਉਸਨੂੰ ਆਪਣੀ ਭੈਣ ਨਜ਼ਰ ਆਉਂਦੀ ਸੀ, ਜੋ ਕਿ 1947 ਦੇ ਦੰਗਿਆਂ ਦੇ ਵਿੱਚ ਮਰ ਗਈ ਸੀ। ਕਲੀਅਰ ਹੈ ਬੇਟਾ ਸਾਰਿਆਂ ਨੂੰ ਕਹਾਣੀ? ਕਲੀਅਰ ਹੈ? ਓਕੇ, ਹੁਣ ਮੈਂ 1 ਮਾਰਕਸ ਕੁਸ਼ਚਨ ਸੁਣਦੀ ਹਾਂ ਬੇਟਾ, ਉਹਦੇ ਆਂਸਰ ਦੇਣੇ ਹੈ। ਓਕੇ, 1 ਮਾਰਕਸ ਕੁਸ਼ਚਨ ਫਟਾਫਟ ਸਭ ਨੇ ਹੈਂਡ ਰੇਜ਼ ਕਰਨੇ ਹੈ। 1 ਮਾਰਕਸ ਕੁਸ਼ਚਨ, ਯੈਸ, ਫਸਟ ਕੁਸ਼ਚਨ, ਲੇਡੀ ਡਾਕਟਰ ਦਾ ਕੀ ਨਾਮ ਸੀ? ਫਸਟ ਕੁਸ਼ਚਨ, ਲੇਡੀ ਡਾਕਟਰ ਦਾ, ਤਨਵੀਨ, ਯੈਸ ਤਨਵੀਨ, ਲੇਡੀ ਡਾਕਟਰ ਦਾ ਨਾਮ ਪਾਲੀ ਸੀ। ਹਾਂ, ਪਾਲੀ ਸੀ, ਵੈਰੀ ਗੁੱਡ। ਨੈਕਸਟ ਹੈ, ਲੇਡੀ ਡਾਕਟਰ ਬੱਸ ਰਾਹੀਂ ਕਿਉਂ ਸਫ਼ਰ ਕਰਦੀ ਸੀ? ਲੇਡੀ ਡਾਕਟਰ ਬੱਸ ਰਾਹੀਂ ਸਫ਼ਰ ਕਿਉਂ ਕਰਦੀ ਸੀ? ਯੈਸ ਗੁਰਪਾਲ, ਗੁਰਪਾਲ ਮੈਮ, ਲੇਡੀ ਡਾਕਟਰ ਬੱਸ ਰਾਹੀਂ ਇਸ ਲਈ ਸਫ਼ਰ ਕਰਦੀ ਸੀ ਕਿਉਂਕਿ ਉਸਨੂੰ ਪਟਿਆਲੇ ਵਿੱਚ ਘਰ ਲੈਣ ਨਾਲੋਂ ਸਫ਼ਰ ਕਰਨਾ ਜ਼ਿਆਦਾ ਸੌਖਾ ਲੱਗਦਾ ਸੀ। ਨਹੀਂ, ਕਿਉਂਕਿ ਬੇਟਾ ਉਹਦੀ ਬਦਲੀ ਹੋ ਗਈ ਸੀ ਨਾ, ਨਾਭੇ ਤੋਂ ਪਟਿਆਲੇ ਬਦਲੀ ਹੋ ਗਈ ਸੀ, ਠੀਕ ਹੈ। ਲੇਡੀ ਡਾਕਟਰ ਬੱਸ ਵਿੱਚ ਸਫ਼ਰ ਕਿਉਂ ਕਰਦੀ ਸੀ? ਕਿਉਂਕਿ ਜਿਹੜੀ ਬਦਲੀ ਸੀ ਨਾਭੇ ਤੋਂ ਪਟਿਆਲੇ ਹੋ ਗਈ ਸੀ, ਜਾਂ ਪਟਿਆਲੇ ਜਾਣ ਦੇ ਲਈ, ਨਾਭੇ ਤੋਂ ਪਟਿਆਲੇ ਜਾਣ ਦੇ ਲਈ ਉਹ ਬੱਸ ਵਿੱਚ ਸਫ਼ਰ ਕਰਦੀ ਸੀ, ਠੀਕ ਹੈ। ਨੈਕਸਟ ਕੁਸ਼ਚਨ ਹੈ, ਬੱਸ ਕੰਡਕਟਰ ਦਾ ਕੀ ਨਾਮ ਸੀ? ਜਾਨਵੀ, ਯੈਸ, ਬੱਸ ਕੰਡਕਟਰ ਦਾ, ਕੰਡਕਟਰ ਦਾ ਨਾਮ ਜੀਤ ਸੀ। ਹਾਂ, ਵੈਰੀ ਗੁੱਡ। ਨੈਕਸਟ ਕੁਸ਼ਚਨ, ਜੀਤ ਦੀ ਤਨਖਾਹ ਕਿੰਨੀ ਸੀ? ਅਰਸ਼ਦੀਪ, ਜੀਤ ਦੀ ਤਨਖਾਹ ਕਿੰਨੀ ਸੀ? ਕਨਿਸ਼, ਯੈਸ ਬੇਟਾ, ਕਨਿਸ਼ ਮੈਮ, 60 ਰੁਪਏ। ਹਾਂ, ਵੈਰੀ ਗੁੱਡ। ਨੈਕਸਟ ਹੈ ਜੀਆ, ਪਾਲੀ ਦੀ ਤਨਖਾਹ ਕਿੰਨੀ ਸੀ? ਜੀ, ਅਨਮਿਊਟ ਯੋਰਸੈਲਫ, ਜੀਆ। ਪਾਲੀ ਦੀ ਤਨਖਾਹ 300 ਰੁਪਏ ਸੀ। ਹਾਂ, 300 ਰੁਪਏ ਸੀ, ਵੈਰੀ ਗੁੱਡ। ਨੈਕਸਟ ਕੁਸ਼ਚਨ ਹੈ, ਬੱਸ ਦਾ ਕਿਰਾਇਆ ਕਿੰਨਾ ਸੀ? ਗੌਰਵ, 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 ਯੈਸ ਮੈਮ, 10.5 ਆਨੇ। ਹਾਂ, 10.5 ਆਨੇ, ਵੈਰੀ ਗੁੱਡ। ਨੈਕਸਟ ਹੈ, ਪਾਲੀ ਨੂੰ ਬੱਸ ਕੰਡਕਟਰ ਕਿਸ ਤਰ੍ਹਾਂ ਦਾ ਵਿਅਕਤੀ ਲੱਗਦਾ ਸੀ? ਪਾਲੀ ਨੂੰ ਬੱਸ ਕੰਡਕਟਰ ਕਿਸ ਤਰ੍ਹਾਂ ਦਾ ਵਿਅਕਤੀ ਲੱਗਦਾ ਸੀ? ਤਨਵੀਨ, ਯੈਸ ਤਨਵੀਨ ਬੇਟਾ, ਪਾਲੀ ਨੂੰ ਬੱਸ ਕੰਡਕਟਰ ਬੜਾ ਸਾਊ ਵਿਅਕਤੀ ਲੱਗਦਾ ਸੀ। ਹਾਂ, ਸਾਊ ਜਾਂ ਚੰਗਾ ਜਾਂ ਨੇਕ ਇਨਸਾਨ ਲੱਗਦਾ ਸੀ, ਯੈਸ। ਨੈਕਸਟ ਹੈ, ਮੇਮ ਸਾਹਿਬ ਤੋਂ ਬਿਨਾਂ ਬੱਸ ਕਿਵੇਂ ਰੁਕ ਜਾਵੇ? ਇਹ ਸ਼ਬਦ ਕਿੰਨੇ ਕਹੇ ਸੀ? ਮੇਮ ਸਾਹਿਬ ਤੋਂ ਬਿਨਾਂ ਬੱਸ ਕਿਵੇਂ ਰੁਕ ਜਾਵੇ? ਗੌਰਵ, ਗੌਰਵ ਬੇਟਾ, ਮੈਮ ਪਿਛਲੀ ਸੀਟ ਤੇ ਬੈਠੇ ਕਲਰਕ ਨੇ। ਹਾਂ, ਕਲਰਕ ਨੇ, ਵੈਰੀ ਗੁੱਡ। ਮੇਮ ਸਾਹਿਬ ਤੋਂ ਬਿਨਾਂ ਬੱਸ ਕਿਵੇਂ ਰੁਕ ਜਾਵੇ? ਇਹ ਸ਼ਬਦ ਕਿੰਨੇ ਕਹੇ ਸੀ? ਕਲਰਕ ਨੇ ਕਹੇ ਸੀ, ਗੁੱਡ ਹੈ। ਨੈਕਸਟ ਹੈ, ਕਿਸ ਕਰਕੇ ਪਾਲੀ ਸ਼ਰਮ ਮਹਿਸੂਸ ਕਰ ਰਹੀ ਸੀ? ਤਨਵੀਨ, ਤਨਵੀਨ ਬੇਟਾ, ਕਿਸ ਕਰਕੇ? ਮੈਮ, ਕਿ ਉਹ ਉਸਦੀ 300 ਰੁਪਏ ਤਨਖਾਹ ਹੈ ਪਰ ਉਹ ਬੱਸ ਦੀ ਟਿਕਟ ਨਹੀਂ ਖਰੀਦ ਪਾਈ। ਹਾਂ, ਉਹਦੇ ਕੋਲ ਤਨਖਾਹ ਦੇ 300 ਰੁਪਏ ਹੋਣ ਕਰਕੇ ਪਰ ਫਿਰ ਵੀ ਉਹਨੇ ਬੱਸ ਦੀ ਟਿਕਟ ਨਹੀਂ ਖਰੀਦੀ, ਵੈਰੀ ਗੁੱਡ। ਨੈਕਸਟ ਹੈ, ਬੱਸ ਕੰਡਕਟਰ ਦੀ ਭੈਣ ਦਾ ਕੀ ਨਾਮ ਸੀ? ਬੱਸ ਕੰਡਕਟਰ ਦੀ ਭੈਣ ਦਾ ਨਾਮ, ਬਾਕੀ ਬੱਚੇ ਬੇਟਾ ਹੈਂਡ ਰੇਜ਼ ਕਰੋ। ਯੈਸ ਜੀ, ਆ ਬੇਟਾ, ਜੀ ਆ, ਬੱਸ ਕੰਡਕਟਰ ਦੀ ਭੈਣ ਦਾ ਨਾਮ ਅਮਰਜੀਤ ਸੀ। ਅਮਰਜੀਤ, ਵੈਰੀ ਗੁੱਡ। ਨੈਕਸਟ ਹੈ, ਅਮਰਜੀਤ ਕਿੱਥੇ ਪੜ੍ਹਦੀ ਸੀ? ਅਮਰਜੀਤ, ਕਨਿਸ਼, ਯੈਸ ਕਨਿਸ਼, ਲਾਹੌਰ। ਹਾਂ, ਲਾਹੌਰ ਦੇ ਵਿੱਚ, ਵੈਰੀ ਗੁੱਡ। ਨੈਕਸਟ ਹੈ, ਪਾਲੀ ਦੀ ਸੋਰੀ
ਬੱਸ ਕੰਡਕਟਰ ਦੀ ਭੈਣ ਕਿਸ ਤਰ੍ਹਾਂ ਮਰੀ ਸੀ? ਬੱਸ ਕੰਡਕਟਰ ਦੀ ਭੈਣ ਕਿਸ ਤਰ੍ਹਾਂ ਮਰੀ ਸੀ? ਜੀ ਗੌਰਵ, ਗੌਰਵ ਬੇਟਾ ਮੈਮ ਦੰਗਿਆਂ ਚ, ਹਾਂ ਦੰਗਿਆਂ ਦੇ ਵਿੱਚ ਮਰੀ ਸੀ, ਵੈਰੀ ਗੁੱਡ। ਨੈਕਸਟ ਹੈ ਪਾਲੀ ਨੂੰ ਕਿਹੜੀ ਗੱਲ ਪਰੇਸ਼ਾਨ ਕਰਦੀ ਸੀ? ਯੈਸ ਤਨਵੀਨ ਬੇਟਾ, ਪਾਲੀ ਨੂੰ ਕਿਹੜੀ ਗੱਲ ਪਰੇਸ਼ਾਨ ਕਰਦੀ ਸੀ? ਤਨਵੀਨ, ਯੈਸ ਗੌਰਵ ਬੇਟਾ, ਹਾਂਜੀ ਗੌਰਵ, ਤਨਵੀਨ ਬੇਟਾ ਹਾਂਜੀ ਬੋਲੋ ਬੇਟਾ। ਮੈਮ ਕੀ ਉਹ ਮੈਮ ਉਹ ਟਿਕਟ ਕਲੈਕਟਰ ਉਸਦੇ ਕੋਲੋਂ ਟਿਕਟ ਉਹਨੂੰ ਟਿਕਟ ਕਿਉਂ ਨਹੀਂ ਦਿੰਦਾ ਸੀਗਾ? ਤਨਵੀਨ ਆਪ ਦੱਸੋ ਬੇਟਾ, ਕਿਉਂਕਿ ਬੇਟਾ ਵੀ ਗੱਲ ਪਰੇਸ਼ਾਨ ਕਰਦੀ ਸੀ ਕਿ ਉਹਦੀ ਬਦਲੀ ਜਿਹੜੀ ਕਿ ਸੀ ਤਾਂ ਨਾਭੇ ਤੋਂ ਪਟਿਆਲੇ ਹੋ ਗਈ ਸੀ। ਬੱਸਾਂ ਦੀ ਖੜਖੜ ਦੀ ਆਵਾਜ਼, ਲੋਂਗ ਕੁਸ਼ਚਨ ਹੈ, ਬੱਸਾਂ ਦੀ ਖੜਖੜ ਦੀ ਆਵਾਜ਼, ਠੀਕ ਹੈ, ਜਾਂ ਸਵਾਰੀਆਂ ਦਾ ਘੂਰ ਘੂਰ ਕੇ ਉਹਦੇ ਵੱਲ ਵੇਖਣਾ, ਇਹ ਗੱਲ ਉਹਨੂੰ ਪਰੇਸ਼ਾਨ ਕਰਦੀ ਸੀ। ਕਲੀਅਰ ਹੈ? ਵਨ ਮਾਸ ਕੁਸ਼ਚਨ ਤੁਸੀਂ ਆਪਣੀ ਫੇਅਰ ਨੋਟਬੁੱਕ 'ਤੇ ਲਿਖ ਲੈਣੇ ਜਿਹੜੇ ਮੈਂ ਡਿਸਕਸ ਕੀਤੇ ਆ, ਓਕੇ ਬੇਟਾ, ਠੀਕ ਹੈ। ਹੁਣ ਆਪਾਂ ਨੈਕਸਟ ਆਪਾਂ ਲੋਂਗ ਕੁਸ਼ਚਨ ਕਰਾਂਗੇ, ਓਕੇ ਬੇਟਾ, ਬਾਏ ਬੇਟਾ।